presented by Signature Global Park. Independent floors for the independent you. Co-presented by Dr. Ortho Ayurvedic Oil and Capsule. जोड़ों के दर्द की बेजोड़ दवा. Co-powered by राकेश मसाले. असली स्वाद बांटने से बढ़ता है. Associate sponsor मुल्तानी कुका कफ सिरप. सभी प्रकार की खांसी में दे तुरंत आराम. पंजाब भर च हुई बंपर वोटिंग. सूबे भर च 117 विधानसभा सीटां लई 65.8% लोगों ने बढ़ चढ़ के पाईआं वोटां. सब तो वध गिदड़बाह च 70.80% हुई वोटिंग, जबकि सुनाम च सब तो घट 69.9% लोगों ने पाईआं वोटां. पंजाब भर के वोटां आम लोगों के नाल नाल सियासी दिग्गजों ने भी अपने चोण अधिकार का किया इस्तेमाल. लाइना च लग के विधानसभा चोणां लई पाईआं वोटां. श्रोमणी अकाली दल के प्रधान सुखबीर सिंह बादल ने पिंड बादल, नवजोत सिंह सिद्धू ने अमृतसर पूर्बी च, बिक्रम सिंह मजीठिया ने पत्नी गनीब कौर नाल मजीठा च किया मतदान. आप दे सीएम चेहरा भगवंत मान ने मोहाली च पाई वोट. श्रोमणी अकाली दल के इल्जामों से मोगा च अदाकार सोनू सूद की गड्डी चोण कमिशन वालों की गई जब्त. सोनू सूद ने होर उम्मीदवारों से वोट खरीदने का लाया दोष. सूबे भर च 117 विधानसभा सीटों लई अज हुई चोणां दौरान आमो सामने हुए वख वख पार्टियां दे वर्कर. पठानकोट च बीजेपी ते कांग्रेसी वर्कर हुए आमो सामने, तो फिरोजपुर च भाजपा वर्कर ते लगे आप वर्कर की कुटमार करन दे इल्जाम. पहली बार वोट पाउण वालियां च दिसिया भारी उत्साह. नौजवानों का कहना बदलाव लई वोट जरूरी. कमिशन ने मोगा च खास महिलावां लई बनाया पिंक बूथ. खुशहाल भविख लई बजुर्गों ने भी किया मतदान. गुरदासपुर च 80 साल बजुर्ग ने व्हीलचेयर से पहुंच के पाई वोट. सत श्री अकाल, नमस्कार. इंडिया न्यूज़ पंजाब देख रहे हो तुसी ते मैं बलदीप सिंह लैके हाजिर हाँ पंजाब विशेष. गल करांगे पंजाब दीयां चोणवीआं ते विशेष खबरां दी. अज गल करिए तां अज सूबे दे विच चोणां दा दिन सी और वख वख जिहड़े हलकियां दे विच लोकां ने वोटरां ने जिहड़ी अपने वोट का भुगतान किया हैगा. दस दईए कि जो उम्मीदवारां दी किस्मत हैगी है वह ईवीएम मशीनां दे विच कैद हो गई है और कुल 1304 उम्मीदवार ने जिहड़े मैदान दे विच सी और हुण 10 मार्च नूं इन्हां चोणां दे जिहड़े ने नतीजे आउणगे. 4 तस्वीरां 6 तस्वीरां तुसीं अपनी टीवी स्क्रीन ते देख रहे हो. चमकौर साहब, खरड़, अमृतसर, अबोहर, मानसा ते कपूरथला और इन्हां थावां दे उपर जिहड़ी है वोटिंग है जिहड़ी अमन अमान दे नाल मुकम्मल होई है और जिहड़ी है उम्मीदवारां दी किस्मत है जिहड़ी ईवीएम मशीनां दे विच कैद हो गई है. दस दईए कि 1304 उम्मीदवार ने जिहड़े उह मैदान दे विच ने और कुल 68.8% जिहड़ी है उह वोटिंग परसेंटेज रही है. 65.8% वोटिंग परसेंटेज रही है, बल्कि जबकि यह पिछले जो 2017 दी चोणां सी उसके नालों एक घट हैगी है, क्योंकि 2017 के 77.4% जिहड़ी है वोटिंग परसेंटेज रही सी. करीब करीब 12% का जिहड़ा डिफरेंस जिहड़ा वह देखिया जा सकता है. सो वख वख थावां दे उपर वोटिंग हुई है और पार्टी वर्करां दीआं झड़प दीआं तस्वीरां वी जिहड़ियां ने वख वख थावां तों सामने आईआं ने. आमो सामने ने जिहड़े उह होए ने. विरोधी धिरां दे जिहड़े वर्कर ने समराला, बठिंडा, फिरोजपुर ते बरनाला तों इह तस्वीरां ने जिहड़ियां तुसीं अपनी टीवी स्क्रीन ते देख रहे हो. किते ना किते तलखी हुंदी होई, हत्थों पाई हुंदी होए जां झड़प जिहड़ी है उह देखण नूं मिली है इन्हां चारां शहरां दे विच. समराला की गल करिए तां अमरीक सिंह ढिल्लों ने जिहड़े वह पहला कांग्रेस तो लड़ते होंगे इस बार आज़ाद लड़े ने उत्थे जी है वह कित ना कि झड़प जी समराला भी देखने मिली है. बठिंडा के दे भी इस दे फिरोजपुर के
जी है आप उम्मीद आप वर्कर की जी कुटमार का मामला जोड़ा वो सामने आया इस बरनाला भी जड़िया तस्वीर ने वो सामने आई ने। सोन थोनू अठ तस्वीर दिखाते हैं जिस वक्त सियासी दिग्गजा ने जी अज अपनी वोट दे अधिकार का इस्तेमाल किया है। प्रगट सिंह जलंधर के सुखजिंदर सिंह रंधावा ने जोड़े वो डेरा बाबा नानक राजकुमार वेरका ने जोड़े अमृतसर और दलजीत चीमा रूपनगर के भारत भूषण आशू की गल करिए लुधियाना तो जोड़े है विधायक ने कैबिनेट मंत्री ने सुनील जाखड़ उन्होंने भी अपनी वोट का भुगतान किया है। विजेंद्र सिंगला संगरूर तो विधायक ने और कैबिनेट मंत्री ने पंजाब के उन्होंने अपने वोट का जोड़ा इस्तेमाल किया। नवजोत सिंह सिद्धू अमृतसर पूर्वी तो विधायक ने बड़ी हॉट सीट मनी जा रही है अमृतसर पूर्वी दी और जिस दे विच सीधी टक्कर नवजोत सिंह सिद्धू की बिक्रम सिंह मजीठिया के नाल है। सो अठ तस्वीर तुसी अपनी टीवी स्क्रीन पर देख रहे हो ये वड्डे सियासी आगू जिन्होंने अज अपने वोट का इस्तेमाल करके जोड़ा वो वोट पाई हैगी है वक्त थावां के उपर। सो ये छे तस्वीर होर तुसी अपनी टीवी स्क्रीन पर देख रहे हो सीएम चरणजीत सिंह चन्नी मुख्यमंत्री चरणजीत सिंह चन्नी उन्होंने अपनी वोट का इस्तेमाल किया। भगवंत मान आम आदमी पार्टी के सीएम चेहरा उन्होंने मोहाली विच अपनी वोट पाई हैगी है। अश्विनी शर्मा वो भी चोण मैदान दे विच ने और पंजाब भाजपा के प्रधान ने परमिंदर सिंह ढींडसा श्रोमणी अकाली दल संयुक्त जो कि बीजेपी के नाल गठजोड़ दे विच चोणां लड़ रहे हैं परमिंदर सिंह ढींडसा उन्होंने भी अपनी वोट पाई मतदान किया। इस दे नाल ही कैप्टन अमरिंदर सिंह पटियाला तो कैप्टन अमरिंदर सिंह चोण मैदान दे विच ने पटियाला शहरी तो और तस्वीरों दे विच देख सकते हो कि अपनी वोट पाउंदे होए। इस दे नाल ही बादल परिवार समूह बादल परिवार प्रकाश सिंह बादल सुखबीर सिंह बादल हरसिमरत कौर बादल और उन्हां दे जो बेटे उन्होंने जिहड़ा अपनी वोट का इस्तेमाल किया। सो रुख अगली खबर का करते हैं कांग्रेसी उम्मीदवार विष्णु शर्मा ने परिवार सने जी वोट पाई है पटियाला शहर च उन्होंने वोट पाई है और पटियाला तो आप उम्मीदवार अजीत पाल सिंह कोहली ने भी अपनी वोट जी है मतदान किया हैगा। अजीत पाल जड़े ने वो परिवार सने वोट पाउण पहुँचे है। सो पटियाला दी तस्वीर तुसी अपनी टीवी स्क्रीन पर देख रहे हो दे जो 111 दिनों में हमारे मुख्यमंत्री साहब ने काम किए हैं उस मुद्दों के लेके आज कांग्रेस पार्टी सारे पंजाब में चुनाव इलेक्शन लड़ी है। सबसे बड़ा मुद्दा तो जो आपके सामने बिजली का मुद्दा था सारे पंजाब के लोगों को बिजली के बहुत बड़ी राहत दी है। ऐसे ही पानी के बिल हैं उसमें बहुत बड़ी राहत दी है पेट्रोल डीजल में बहुत बड़ी राहत दी है और ऐसी जो सरकारी एम्प्लॉज से उनको पे कमीशन उनका लागू किया है और आने वाले समय में ये भी बोला है हमारी पार्टी ने जो हमारा मैनिफेस्टो है 8 सिलेंडर फ्री मिलेंगे 1100 रुपया हर लेडी को शगन के तौर पे मिलेगा और 1,00,000 लोगों को पक्के तौर पे नौकरी मिलेगी। शर्मा जी आम आदमी पार्टी के ऊपर करप्शन का आरोप लग रहा है उसके बारे में आपका क्या कहना है सर? करप्शन के आरोप अब लग रहे हैं कुछ बात है तभी करप्शन के आरोप लग रहे हैं। आप देख रहे हैं 3-3 करोड़ रुपया देखे तो टिकट दे रहे हैं सबके सामने ही है। उनका एक कैंडिडेट ने स्टेटमेंट दिया था कि केजरीवाल 3 करोड़ रुपया देकर टिकट मांगते उनका उनकी पार्टी का कैंडिडेट। तो गल हुण फिरोजपुर की करांगे फिरोजपुर के पिंड जल्लोके च आम आदमी पार्टी ते बीजेपी वर्करां विचाले जिहड़ी आ झड़प देखण नूं मिली है भाजपा वर्करां ते आम आदमी पार्टी के वर्करां भाजपा वर्करां दे उपर जिहड़े ने आम आदमी पार्टी के वर्करां की कुटमार के इल्जाम लगते हुए दिखाई दिते ने और आम आदमी पार्टी के वर्कर सुरजीत सिंह ने जिहड़े वो इस कुटमार के विच जख्मी हुए ने और सुरजीत सिंह का कहना है कि राणा गुरमीत सोढ़ी के वर्कर ने जिहड़ी है उन्हां दे नाल कुटमार की है। पार्टियां दी कुमार सवार रहे जिहड़ा वख-वख बूथां ते जिहड़ा राणा गुरमीत सिंह सोढ़ी के भाजपा आगुआं ने जिहड़ी गुंडागर्दी करन की कोशिश की तो मैनूं एक पासे भजा के कुटमार की जल्लोके विखे जिथे कैमरिया पूरी वीडियो रिकॉर्डिंग है मेरे को मेरी जिहड़ी कुटमार हुई
ਬੁਰੀ ਤਰ੍ਹਾਂ ਮੇਰੇ ਸਾਰੇ ਕਮਾਂਡੋ ਵਾਲਿਆਂ ਨੇ ਨਾਲ ਸੁਖਪਾਲ ਸਿੰਘ ਨੰਨੂ ਨੇ ਨਾਲ ਉਹਨਾਂ ਦੇ ਜਿਹੜਾ ਮੇਨ ਰਾਣੇ ਛੋਟੀ ਦਾ ਬੰਦਾ ਸੀਗਾ ਉਹਨੇ ਕੁੱਟਮਾਰ ਕੀਤੀ ਮੇਰੀ ਪੂਰੀ ਤਰ੍ਹਾਂ। ਇੱਥੇ ਸਤਨਾਮ ਸਿੰਘ ਪਿੰਡ ਹਜ਼ਾਰੇ ਤੋਂ, ਵਣਜਾਰ ਸਿੰਘ ਇੱਥੋਂ ਜਿਨ੍ਹਾਂ ਨੇ ਮੇਰੀ ਕੁੱਟਮਾਰ ਕਰੀ, ਮੰਗਲ ਸਿੰਘ ਸੋਨਾ ਸਿੰਘ ਹਜ਼ਾਰੇ ਤੋਂ ਜਿਨ੍ਹਾਂ ਨੇ ਮੇਰੀ ਬੁਰੀ ਤਰ੍ਹਾਂ ਕੁੱਟਮਾਰ ਕਰਵਾਈ ਹੈ। ਮੇਰੀ ਬੁਰੀ ਹਾਲਤ ਹੈ, ਮੈਨੂੰ ਬੜੇ ਚੱਕਰ ਆ ਰਹੇ ਨੇ ਅਤੇ ਮੈਂ ਇਸ ਟਾਈਮ ਸੀਰੀਅਸ ਹਾਂ, ਮੈਨੂੰ ਨਹੀਂ ਲੱਗਦਾ ਮੈਂ ਬਚਾਂਗਾ। ਸੋ ਗੱਲ ਸਮਰਾਲਾ ਦੀ ਕਰਾਂਗੇ। ਸਮਰਾਲਾ ਹਲਕੇ 'ਚ ਆਜ਼ਾਦ ਚੋਣ ਲੜ ਰਹੇ ਕਾਂਗਰਸ ਤੋਂ ਬਾਹਰ ਕੀਤੇ ਗਏ ਮੌਜੂਦਾ ਵਿਧਾਇਕ ਅਮਰੀਕ ਸਿੰਘ ਢਿੱਲੋਂ 'ਤੇ ਪੈਸਿਆਂ ਨਾਲ ਵੋਟਾਂ ਦੀ ਖਰੀਦੋ ਫਰੋਖਤ ਕਰਨ ਦੇ ਦੋਸ਼ ਲੱਗੇ ਹਨ ਅਤੇ ਇਹ ਦੋਸ਼ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਮਜੀਤ ਸਿੰਘ ਢਿੱਲੋਂ ਨੇ ਅਮਰੀਕ ਸਿੰਘ ਢਿੱਲੋਂ 'ਤੇ ਲਗਾਏ ਹਨ। ਪਰਮਜੀਤ ਢਿੱਲੋਂ ਨੇ ਚੋਣ ਕਮਿਸ਼ਨ ਤੋਂ ਮੰਗ ਕੀਤੀ ਹੈ ਕਿ ਅਮਰੀਕ ਸਿੰਘ ਢਿੱਲੋਂ ਦੇ ਦਫ਼ਤਰ 'ਚ 50 ਲੱਖ ਤੋਂ ਵੱਧ ਦੀ ਰਕਮ ਪਈ ਹੈ ਅਤੇ ਜਿਸ ਕਰਕੇ ਦਫ਼ਤਰ ਦੀ ਤਲਾਸ਼ੀ ਲਈ ਜਾਣੀ ਚਾਹੀਦੀ ਹੈ। ਜ਼ਿਕਰਯੋਗ ਹੈ ਕਿ ਢਿੱਲੋਂ ਦੇ ਦਫ਼ਤਰ ਬਾਹਰ ਹੰਗਾਮਾ ਹੋਇਆ ਅਤੇ ਢਿੱਲੋਂ 'ਤੇ ਅਕਾਲੀ ਸਮਰਥਕ ਆਹਮੋ ਸਾਹਮਣੇ ਵੀ ਹੋਏ। ਪੁਲਿਸ ਨੇ ਮੌਕੇ 'ਤੇ ਪਹੁੰਚ ਕੇ ਸਥਿਤੀ ਨੂੰ ਕਾਬੂ ਵਿੱਚ ਕੀਤਾ। ਪਿੰਡ ਦੀ ਕੁਛ ਨਹੀਂ ਸੀਗਾ, ਦਫ਼ਤਰ ਸਾਡਾ ਤਕਰੀਬਨ ਇੱਥੇ 25-26 ਸਾਲ ਤੋਂ ਮੇਰਾ ਦਫ਼ਤਰ ਚੱਲਦਾ, ਇਹੀ ਸਾਡਾ ਹੈੱਡ ਆਫਿਸ ਹੈ, ਇੱਥੋਂ ਹੀ ਸਾਰਾ ਔਰਗਨਾਈਜ਼ ਕਰਦੇ ਹਾਂ। ਗੱਲ ਕੁਛ ਐਵੇਂ ਸ਼ਰਾਰਤੀ ਬੰਦਿਆਂ ਨੇ ਮਤਲਬ ਸ਼ਰਾਰਤ ਕਰਨ ਦੇ ਬਾਰੇ ਨੇ ਕਰਿਆ, ਕੋਈ ਪੈਸਾ ਨਹੀਂ ਵੰਡਿਆ, ਕੁਛ ਨਹੀਂ ਹੋਇਆ। ਗੱਲ ਦੇਖੋ, ਮੈਂ ਤਾਂ ਹੁਣ ਮਾਧਪੁਰ ਸੀਗਾ, ਉਸ ਤੋਂ ਬਾਅਦ ਢੀਂਡਸੇ ਸੀਗਾ, ਫਿਰ ਉਸ ਤੋਂ ਬਾਅਦ ਬੁਲਾਲੇ ਮੈਨੂੰ ਪਤਾ ਲੱਗਿਆ ਵੀ ਇੱਥੇ ਕੋਈ ਰੌਲਾ ਪੈ ਗਿਆ। ਜਦ ਮੈਂ ਆਇਆ ਮੇਰੇ ਆਉਣ ਸਾਰਾ ਸ਼ਾਂਤਮਈ ਸੀਗਾ। ਇਹਦੇ ਵਿੱਚ ਹੁਣ ਕੰਪਲੇਂਟ ਪਰਮਜੀਤ ਵੱਲੋਂ ਫੋਨ ਆਇਆ ਸੀ, ਉਹਦੇ ਆਧਾਰ 'ਤੇ ਮੈਂ ਇੱਥੇ ਆਇਆ ਸੀਗਾ। ਆ ਕੇ ਜਿਹੜੇ ਬੰਦਿਆਂ ਬਾਰੇ ਇਹਨਾਂ ਗੱਲ ਕੀਤੀ ਸੀ, ਅੰਦਰ SFT ਜਿਹੜੀ FS ਟੀਮ ਸਾਡੀ ਆ ਗਈ ਸੀਗੀ, ਉਹ ਟੀਮ ਦੇ ਅਫਸਰ ਨਾਲ ਨੇ ਪੈਰਾਮਿਲਟਰੀ ਫੋਰਸ ਨਾਲ ਉਹਨਾਂ ਸਰਚ ਕੀਤੀ ਅੰਦਰ, ਨਾ ਤਾਂ ਬੰਦਾ ਮਿਲਿਆ ਅੰਦਰ, ਨਾ ਉਹਨਾਂ ਨੂੰ ਕੋਈ ਕੈਸ਼ ਮਿਲਿਆ। ਪਰ ਫਿਰ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਰਿਟਨ ਕੰਪਲੇਂਟ ਸਾਨੂੰ ਦੇ ਦਿਓ, ਜੋ ਵੀ ਹੋਊਗਾ ਅਗਾਂਹ ਪੜਤਾਲ ਕਰਕੇ ਉਹ ਕਾਰਵਾਈ ਲਵਾਂਗੇ। ਪਰ ਹੁਣ ਮਾਹੌਲ ਜਿਹੜਾ ਹੈਗਾ ਪੀਸਫੁੱਲ ਦੋਨੋਂ। ਸੋ ਅਗਲੀ ਖਬਰ ਚੋਣਾਂ ਨਾਲ ਜੁੜੀ ਹੋਈ ਹੈ, ਜੋ ਬਠਿੰਡਾ ਤੋਂ ਹੈ। ਬਠਿੰਡਾ ਦੇ ਨਰਵਾਣਾ ਰੋਡ 'ਤੇ ਗੋਲੀਆਂ ਚੱਲਣ ਦੀ ਘਟਨਾ ਜਿਹੜੀ ਆ ਸਾਹਮਣੇ ਆਈ ਆ, ਔਰ ਘਟਨਾ ਦੌਰਾਨ ਇੱਕ ਗੱਡੀ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਟੁੱਟੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਕਾਂਗਰਸ ਵਰਕਰਾਂ 'ਤੇ ਗੰਭੀਰ ਇਲਜ਼ਾਮ ਲਗਾਏ ਨੇ। ਕਾਂਗਰਸੀ ਵਰਕਰਾਂ 'ਤੇ ਵੋਟਾਂ ਖਰੀਦਣ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਰੋਕਣ 'ਤੇ ਕਾਂਗਰਸੀ ਵਰਕਰਾਂ ਨੇ ਜਿਹੜੀ ਹੈ ਉਹ ਸ਼ੀਸ਼ੇ ਤੋੜੇ ਨੇ। ਇਹ ਗੱਲ ਸ਼੍ਰੋਮਣੀ ਅਕਾਲੀ ਦਲ ਕਹਿ ਰਹੀ ਹੈ ਕਿ ਉਹਨਾਂ ਨੂੰ ਰੋਕਣ ਦੇ ਉੱਪਰ ਗੱਡੀ ਦੇ ਸ਼ੀਸ਼ੇ ਨੇ ਜਿਹੜੇ ਉਹ ਤੋੜੇ ਗਏ ਨੇ, ਔਰ ਮੌਕੇ 'ਤੇ ਪਹੁੰਚ ਗਈ ਪੁਲਿਸ ਨੇ ਵੀ ਜਾਂਚ ਜਿਹੜੀ ਹੈ ਕੀਤੀ ਹੈ। ਜੀ ਅੱਜ ਅਸੀਂ ਵੋਟਾਂ ਦਾ ਦਿਨ ਸੀਗਾ, ਵੋਟਾਂ ਦੇ ਵਿੱਚ ਹੱਲਾ ਚੱਲਾ ਚੱਲੀ ਜਾਂਦਾ ਸੀਗਾ। ਸਾਨੂੰ ਕੁਛ ਪਤਾ ਲੱਗਿਆ ਵੀ ਕਾਂਗਰਸੀ ਬੰਦੇ ਪੈਸੇ ਵੰਡ ਰਹੇ ਆ ਸ਼ਿਵਨਗਰ ਦੇ ਵਿੱਚ। ਅਸੀਂ ਜਾ ਕੇ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਡੀਆਂ ਉੱਥੇ ਗੱਡੀਆਂ, ਮੈਂ ਮੇਰੇ ਨਾਲ 2 ਗੱਡੀਆਂ ਸੀ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਅਸੀਂ ਰੋਕੇ, ਉਹ ਮੈਨੂੰ ਪੁੱਛਣ ਲੱਗੇ ਤੁਸੀਂ ਕੌਣ ਹੋ। ਮੈਂ ਦੱਸਿਆ ਮੈਂ ਤਾਂ ਮਹੱਲੇ ਦਾ MC ਹਾਂ ਭਰਾਵਾ, ਤੁਸੀਂ ਕੌਣ ਬੋਲਦੇ ਹੋ। ਇੰਨੀ ਗੱਲ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਹੱਥਪਾਈ ਕਰਨੀ ਸ਼ੁਰੂ ਕਰਤੀ, ਗਾਲੀ ਗਲੋਚ ਸ਼ੁਰੂ ਕਰਤੀ। ਅਸੀਂ ਆਹ ਤਾਂ ਬਚਾਅ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਨੇ ਕੀ ਕੀਤਾ, ਆਪਦੀਆਂ ਗੱਡੀਆਂ ਦੇ ਵਿੱਚੋਂ ਬੇਸਬਾਲ ਦੇ ਗੱਡੀ ਟੰਬੇ ਕੱਢ ਕੇ ਸਾਡੇ ਉੱਤੇ ਹਮਲਾ ਕਰ ਦਿੱਤਾ, ਔਰ ਮੇਰੇ ਬੇਟੇ ਉੱਤੇ ਉਹਨਾਂ ਨੇ। ਸੋ ਗੱਲ ਹੁਣ ਗੁਰਦਾਸਪੁਰ ਦੀ ਕਰਾਂਗੇ, ਜਿੱਥੇ ਸੰਯੁਕਤ ਸੰਘਰਸ਼ ਪਾਰਟੀ ਦੇ ਉਮੀਦਵਾਰ ਦੀ ਪੁਲਿਸ ਨਾਲ ਬਹਿਸ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ। ਗੁਰਦਾਸਪੁਰ ਤੋਂ ਸੰਯੁਕਤ ਸੰਘਰਸ਼ ਪਾਰਟੀ ਦੇ ਉਮੀਦਵਾਰ ਇੰਦਰਪਾਲ ਨੇ, ਜਿਨ੍ਹਾਂ ਦੀ ਪੁਲਿਸ ਮੁਲਾਜ਼ਮ ਨਾਲ ਤਿੱਖੀ ਬਹਿਸ ਹੋਈ ਹੈ, ਔਰ ਵੋਟਰਾਂ ਨੂੰ ਰੋਕਣ ਨੂੰ ਲੈ ਕੇ ਜਿਹੜੀ ਹੈ ਬਹਿਸ ਕਰਦੇ ਹੋਏ ਦਿਖਾਈ ਦਿੱਤੇ ਨੇ। ਸੋ ਗੁਰਦਾਸਪੁਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਸੰਯੁਕਤ ਸੰਘਰਸ਼ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਇੰਦਰਪਾਲ ਨੇ, ਉਹਨਾਂ ਦੀ ਬਹਿਸ ਹੈ ਜਿਹੜੀ ਉਹ ਪੁਲਿਸ ਮੁਲਾਜ਼ਮ ਦੇ ਨਾਲ ਹੁੰਦੀ ਹੈ, ਔਰ ਵੋਟਰਾਂ ਨੂੰ ਰੋਕਣ ਦੀ ਗੱਲ ਹੈ ਜਿਹੜੀ ਸਾਹਮਣੇ ਆਈ ਹੈ, ਔਰ ਇਸੇ ਨੂੰ ਲੈ ਕੇ ਜੋ ਸੰਯੁਕਤ ਸੰਘਰਸ਼ ਪਾਰਟੀ ਦੇ ਉਮੀਦਵਾਰ ਨੇ ਇੰਦਰਪਾਲ, ਉਹ ਬਹਿਸ ਕਰਦੇ ਹੋਏ ਪੁਲਿਸ ਮੁਲਾਜ਼ਮ ਨਾਲ ਦਿਖਾਈ ਦੇ ਰਹੇ। ਸੋ ਗੱਲ ਹੁਣ ਭਦੌੜ ਦੀ ਕਰਾਂਗੇ, ਜਿੱਥੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਚੋਣ ਲੜ ਰਹੇ ਨੇ। ਉੱਥੇ ਆਮ ਆਦਮੀ ਪਾਰਟੀ ਦੀ ਗੱਡੀ ਦੇ ਉੱਪਰ ਹਮਲਾ ਹੋਣ ਦੀ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ। ਲਾਭ ਸਿੰਘ ਦੀ ਗੱਡੀ 'ਤੇ ਜਿਹੜਾ ਉਹ ਹਮਲਾ ਹੋਣ ਦੀ ਘਟਨਾ ਗੱਲ ਜਿਹੜੀ ਕਹੀ ਜਾ ਰਹੀ ਹੈ। ਉਮੀਦਵਾਰ ਨੇ ਪੁਲਿਸ ਕੋਲ ਜਿਹੜੀ ਹੈ ਸ਼ਿਕਾਇਤ ਵੀ ਦਰਜ ਕਰਾਈ ਹੈ। ਕਾਂਗਰਸੀ ਵਰਕਰ 'ਤੇ ਉੱਪਰ ਜਿਹੜੇ ਉਹ ਹਮਲਾ ਕਰਨ ਦੇ ਦੋਸ਼ ਲਗਾਏ ਗਏ ਨੇ। ਵੋਟ ਪਾ ਕੇ ਵਾਪਸ ਪਰਤ ਰਹੇ ਸਨ ਲਾਭ ਸਿੰਘ, ਜਿਸ ਵੇਲੇ ਜਿਹੜੇ ਉਹਨਾਂ ਦੇ ਮੁਤਾਬਕ ਕਹਿ ਰਹੇ ਨੇ ਕਿ ਉਹਨਾਂ ਦੀ ਗੱਡੀ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ। ਘਟਨਾ ਭਦੌੜ ਦੀ ਆ, ਅਸੀਂ ਜਦੋਂ ਪੋਲਿੰਗ ਬੂਥ ਵਿਜਿਟ ਕਰਕੇ 3 ਕੋਣੀ ਬਲਾ ਰਹੇ ਸੀ ਤਾਂ ਕਿਸਾਨ ਹੱਟ 13-13 ਦੇ ਕੋਲ 25-30 ਮੁੰਡੇ ਸੀ ਜਿਹੜੇ ਉਹਨਾਂ ਨੇ ਸਾਡੀ ਗੱਡੀ 'ਤੇ ਹਮਲਾ ਕਰਿਆ ਜੀ। ਕਾਂਗਰਸ ਦੇ ਲੀਡਰ ਦਾ ਮੁੰਡਾ ਜੀ, ਉਹ ਕੀ ਨਾਮ ਕੀ ਹੈ ਜੀ ਉਹਦਾ? ਰਾਜਵੀਰ ਸਿੰਗਲੇ ਦਾ ਮੁੰਡਾ ਜੀ, ਸ਼ਾਇਦ ਵਿਜੇ ਸਿੰਗਲਾ। ਤੈਨੇ ਥਾਣੇ 'ਚ ਵੀ ਅਤੇ ਭਦੌੜ ਥਾਣੇ 'ਚ ਬਾਏ ਕਾਲ ਅਸੀਂ ਜਿਹੜੀ ਕੰਪਲੇਂਟ ਕਰ ਚੁੱਕੇ ਹਾਂ ਜੀ। ਜੀ ਇਹ ਕਿੰਨੇ ਕੁ ਵਜੇ ਦੀ ਘਟਨਾ ਜੀ? ਇਹ ਅਸੀਂ ਜਸਟ ਹੋਊ ਜੀ 45 ਮਿੰਟ ਪਹਿਲਾਂ ਦੀ ਗੱਲ ਜੀ।
ਹੁਣ ਤੁਹਾਡੀ ਕੀ ਮੰਗ ਹੈ ਜੀ ਪ੍ਰਸ਼ਾਸਨ ਦੀ? ਇਹੀ ਹੈ ਜੀ, ਪ੍ਰਸ਼ਾਸਨ ਨੂੰ ਚਾਹੀਦਾ ਕਿ ਸ਼ਾਂਤੀਪੂਰਵਕ ਹੋਣਾ ਚਾਹੀਦਾ। ਵੈਸੇ ਉਹਨਾਂ ਨੇ ਸਾਡੀ FIR ਦਰਜ ਕਰ ਲਈ ਆ, ਪਰ ਇਹ ਆ ਜੀ ਬੁਖਲਾਹਟ ਹੈ ਇਹ ਕਾਂਗਰਸ ਦੀ। ਜਦੋਂ ਉਹਨਾਂ ਨੂੰ ਆਪਣੀ ਕੁਰਸੀ ਜਾਂਦੀ ਦਿੰਦੀ ਆ ਤਾਂ ਇਸ ਤਰ੍ਹਾਂ ਦੇ ਜਿਹੜੇ ਹਮਲੇ ਕਰਵਾ ਰਹੇ ਆ। ਉਹਨਾਂ ਨੂੰ ਪਤਾ ਕਿ ਆਮ ਘਰਾਂ ਦੇ ਪੁੱਤ ਹੁਣ ਉਹਨਾਂ ਨੂੰ ਰਾਜਨੀਤੀ 'ਚੋਂ ਖਦੇੜ ਕੇ ਬਾਹਰ ਕਰਨਗੇ ਤਾਂ ਉਹ ਸਾਨੂੰ ਮਰਵਾਉਣ ਤੱਕ ਉਤਰੇ ਹੋਏ ਆ ਜੀ। ਸੋ ਗੱਲ ਹੁਣ ਮਾਨਸਾ ਤੋਂ ਉਮੀਦਵਾਰ ਸ਼ੁਭਦੀਪ ਸਿੰਘ ਸਿੱਧੂ ਭਾਵ ਕਿ ਉਰਫ ਸਿੱਧੂ ਮੂਸੇਵਾਲਾ ਦੀ ਕਰਾਂਗੇ, ਜਿਨ੍ਹਾਂ ਨੇ ਮਾਨਸਾ ਦੇ ਵਿੱਚ ਆਪਣੀ ਵੋਟ ਦਾ ਜਿਹੜਾ ਉਹ ਭੁਗਤਾਨ ਕੀਤਾ ਔਰ ਵੋਟ ਪਾਉਣ ਪਹੁੰਚੇ ਹੈਗੇ ਨੇ। ਇਸ ਮੌਕੇ ਲੋਕਾਂ ਨੇ ਵੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲਾ ਮਾਨਸਾ ਦੇ ਵਿੱਚ ਉਹਨਾਂ ਨੇ ਵੋਟ ਪਾਈ ਹੈਗੀ ਹੈ ਔਰ ਇਸ ਦੌਰਾਨ ਮੀਡੀਆ ਨਾਲ ਵੀ ਗੱਲਬਾਤ ਸਿੱਧੂ ਮੂਸੇਵਾਲਾ ਕਰਦੇ ਹੋਏ ਨਜ਼ਰ ਆਏ ਨੇ। ਨੌਜਵਾਨਾਂ ਦੇ ਵਿੱਚ ਕਾਫੀ ਜ਼ਿਆਦਾ ਮਸ਼ਹੂਰ ਨੇ ਸਿੱਧੂ ਮੂਸੇਵਾਲਾ। ਠੀਕ ਹੈ, ਬਹੁਤ ਵਧੀਆ ਹਾਲਾਤ ਹੈ ਜੀ, ਪੂਰੀ ਟੱਕਰ ਚੱਲ ਰਹੀ ਹੈ ਅਤੇ ਬਹੁਤ ਵਧੀਆ ਜਿੱਤਾਂਗੇ ਜੀ। ਸਿੱਧੂ ਬੂਥਾਂ 'ਤੇ ਚੱਕਰ ਲਾ ਕੇ ਆਏ ਹੋ, ਬੂਥਾਂ 'ਤੇ ਬੂਥ ਲੱਗੂਗੀ? ਆਪਾਂ ਤਾਂ ਦੇਖੋ ਜੀ, ਸਾਡਾ ਕੰਮ ਹੈ ਮਿਹਨਤ ਕਰਨਾ, ਹੈ ਨਾ। ਚਲੋ ਗਾਣੇ ਆਪਾਂ ਕਹਿੰਦੇ, ਗਾਣੇ ਇੰਟਰਟੇਨਮੈਂਟ ਵਾਸਤੇ ਕਰਦੇ, ਪਰ ਸਾਡਾ ਅਸੀਂ ਮਿਹਨਤ ਲਾ ਰਹੇ ਹਾਂ ਅਤੇ ਅਸੀਂ ਜਿੱਤਾਂਗੇ ਮਾਸ਼ਾਅੱਲਾ, ਸਾਰਾ ਮਾਨਸਾ ਜਿੱਤੂ। ਅੱਛਾ ਸਿੱਧੂ ਸਾਹਿਬ, 33% ਵੋਟ ਪੋਲਿੰਗ ਹੋਈ ਹੈ, ਨੌਜਵਾਨਾਂ ਨੂੰ ਅਪੀਲ ਕਰੋ ਕਿ ਵੱਧ ਤੋਂ ਵੱਧ ਜਿਹੜਾ ਮਤਦਾਨ। ਭਾਈ ਆਪਣੇ ਆਉਣ ਵਾਲੇ ਕੱਲ੍ਹ ਦੀ ਗੱਲ ਹੈ ਮਾਨਸਾ ਦੇ, ਕੱਲ੍ਹ ਦੀ ਗੱਲ ਹੈ, ਸੋ ਸਾਰੇ ਜਣੇ ਭਾਈ ਵੋਟਾਂ ਪਾ ਕੇ ਆਓ, ਜ਼ਰੂਰੀ ਹੈ। ਸੋ ਗੱਲ ਹੁਣ ਪੰਜਾਬ ਦੇ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਦੀ ਕਰਾਂਗੇ, ਜੋ ਕਿ ਸੰਗਰੂਰ ਦੇ ਵਿੱਚ ਉਹਨਾਂ ਨੇ ਆਪਣੀ ਵੋਟ ਦਾ ਭੁਗਤਾਨ ਕੀਤਾ ਹੈਗਾ ਔਰ ਵਿਜੇਂਦਰ ਸਿੰਗਲਾ ਨੇ ਜਿਹੜੇ ਉਹਨਾਂ ਨੇ ਵੀ ਆਪਣਾ ਮਤਦਾਨ ਦਾ ਜਿਹੜਾ ਅਧਿਕਾਰ ਹੈਗਾ ਉਸਦਾ ਇਸਤੇਮਾਲ ਕੀਤਾ ਹੈਗਾ। ਕੈਬਨਿਟ ਮੰਤਰੀ ਨੇ ਪੰਜਾਬ ਦੇ ਵਿਜੇਂਦਰ ਸਿੰਗਲਾ, ਸੋ ਸੰਗਰੂਰ ਦੇ ਵਿੱਚ ਉਹ ਵੀ ਆਪਣੇ ਪੋਲਿੰਗ ਸਟੇਸ਼ਨ ਦੇ ਉੱਪਰ ਅੱਜ ਉਹਨਾਂ ਦੇ ਵੱਲੋਂ ਆਪਣੀ ਵੋਟ ਦਾ ਭੁਗਤਾਨ ਕੀਤਾ ਗਿਆ। ਕੁਛ ਹੀ ਬੜਾ ਵਧੀਆ ਦੇਣਾ, ਪਰਮਾਤਮਾ ਮਿਹਰ ਕਰੂਗਾ, ਲੋਕ ਪਿਆਰ ਦੇਣਗੇ। ਲੰਬਾ ਸਮਾਂ ਇਲਾਕੇ ਦੀ ਤਰੱਕੀ ਵਾਸਤੇ ਕੰਮ ਕੀਤਾ, ਮਿਹਨਤ ਕੀਤੀ ਹੈ, ਆਪਣੇ ਇਲਾਕੇ ਨੂੰ ਮੁੱਖ ਰੱਖ ਕੇ ਕੀਤੀ ਹੈ, ਹਰ ਵਰਗ ਨੂੰ ਮਜ਼ਬੂਤ ਕਰਨ ਵਾਸਤੇ ਕੀਤੀ ਹੈ ਔਰ ਹਰ ਖੇਤਰ ਦੇ ਵਿੱਚ ਕੰਮ ਕੀਤਾ। ਸੋ ਇਸ ਕਰਕੇ ਮੈਂ ਜ਼ਰੂਰ ਸਮਝਦਾ ਚੋਣਾਂ ਦੇ ਵਿੱਚ ਅਗਲੇ 5 ਸਾਲ ਦਾ ਕੀ ਵਿਜ਼ਨ ਹੈ, ਉਹ ਵਿਜ਼ਨ ਡਾਕੂਮੈਂਟ ਵੀ ਲੋਕਾਂ ਦੇ ਸਾਹਮਣੇ ਰੱਖਿਆ ਔਰ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਸੰਗੂਰ ਜ਼ਰੂਰ ਪਿਆਰ ਦੇਊਗਾ। ਦੇਖੋ, ਜਿੱਥੇ ਤੱਕ ਤੁਸੀਂ ਫਾਈਟ ਦੀ ਗੱਲ ਕਰਦੇ ਹੋ, ਇਹ ਜਦੋਂ ਚੋਣਾਂ ਚੱਲਦੀਆਂ, ਬਹੁਤ ਸਾਰੀਆਂ ਪਾਰਟੀਆਂ ਚੋਣਾਂ ਲੜ ਰਹੀਆਂ, ਹਰ ਪਾਰਟੀ ਦੇ ਨਾਲ ਉਮੀਦਵਾਰ ਨਾਲ ਲੋਕ ਜੁੜੇ ਹੁੰਦੇ ਆ। ਚੋਣਾਂ ਚੋਣਾਂ ਦੀ ਤਰ੍ਹਾਂ ਲੜਨੀਆਂ ਚਾਹੀਦੀਆਂ, ਉਸ ਤਰ੍ਹਾਂ ਲੜੀਆਂ, ਪਰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ ਅਤੇ ਇਸ ਗੱਲ ਦਾ ਪੂਰਾ ਕੌਨਫੀਡੈਂਸ ਹੈ ਕਿ ਲੋਕ ਆਪਣਾ ਪਿਆਰ ਅਤੇ ਆਸ਼ੀਰਵਾਦ ਆਪਣੇ ਇਸ ਛੋਟੇ ਭਰਾ ਨੂੰ ਦੇਣਗੇ, ਜਿਹਨੇ ਪਿਛਲੇ 12 ਸਾਲ 'ਚ ਸੰਗਰੂਰ ਨੂੰ ਚੇਂਜ ਕਰਨ ਵਾਸਤੇ, ਸੰਗਰੂਰ ਨੂੰ ਡਿਵੈਲਪ ਕਰਨ ਵਾਸਤੇ ਦਿਨ ਰਾਤ 'ਤੇ ਕੀਤਾ, ਆਪਣੀ ਮਿਹਨਤ ਅਤੇ ਖੂਨ ਪਸੀਨਾ ਵਹਾਇਆ। ਨਹੀਂ ਕੁਛ ਨਹੀਂ ਹੈ ਕਿ ਜੇ ਕੋਈ ਰੈਲੀ ਸੀਗੀ ਅਤੇ ਕਿਸੇ ਨੇ ਤੇਲ ਪਵਾ ਲਿਆ ਪੰਪ 'ਤੇ ਜਾ ਕੇ ਯਾਰ, ਅਤੇ ਜੇ ਕੋਈ ਵਿਰੋਧੀਆਂ ਦਾ ਕੰਮ ਇਹ ਹੈਗਾ ਸ਼ਿਕਾਇਤ ਕਰਨਾ, ਮੈਨੂੰ ਉਹਦਾ ਫਰਕ ਨਹੀਂ ਪੈਂਦਾ, ਬਿਕੋਜ਼ ਇਲੈਕਸ਼ਨ ਇਜ਼ ਆਲਵੇਜ਼ ਐਨ ਇਲੈਕਸ਼ਨ। ਅਤੇ ਜੇ ਤੁਸੀਂ ਕਿਹੜੇ ਵੀ ਕੈਂਡੀਡੇਟ ਦੀਆਂ ਗੱਡੀਆਂ ਚੱਲਦੀਆਂ ਜਾਂ ਕਿਹੜੇ ਵੀ ਕੈਂਡੀਡੇਟ ਦੇ ਵਾਸਤੇ ਕੋਈ ਲੋਕ ਪ੍ਰਚਾਰ ਕਰਦਾ, ਉਹ ਕਿਸੇ ਨਾ ਕਿਸੇ ਪੰਪ ਤੋਂ ਤੇਲ ਪਾਉਂਦੇ ਆ ਨਾ। ਵਿਜੇਂਦਰ ਸਿੰਗਲਾ ਡਸ ਡੋਂਟ ਬਿਲੀਵ ਇਨ ਕੰਪਲੇਨਿੰਗ ਅਬਾਊਟ ਕੈਂਡੀਡੇਟਸ ਔਰ ਕੰਪਲੇਨਿੰਗ ਅਬਾਊਟ ਦੀਸ ਕਾਇੰਡ ਆਫ ਸਮਾਲ ਥਿੰਗ। ਮੇਰਾ ਆਪਣਾ ਵਿਜ਼ਨ ਹੈ, ਮੇਰਾ ਆਪਣਾ ਥੋਟ ਪ੍ਰੋਸੈਸ ਹੈ। ਉਹਨਾਂ ਨੇ ਸ਼ਿਕਾਇਤ ਕਰ ਰਹੀ ਸੀ, ਉਹਦੀ ਤਾਂ ਲੀਗਲੀ ਇਵੈਲੂਏਸ਼ਨ ਹੋ ਜੂਗੀ ਅਤੇ ਅਸੀਂ ਕੋਈ ਕਾਨੂੰਨ ਦੀ ਉਲੰਘਣਾ ਕੀਤੀ ਨਹੀਂ। ਸੋ ਗੱਲ ਹੁਣ ਸੰਗਰੂਰ ਤੋਂ ਸੰਸਦ ਮੈਂਬਰ ਅਤੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ CM ਚਿਹਰਾ ਭਗਵੰਤ ਮਾਨ ਦੀ ਕਰਾਂਗੇ, ਜਿਨ੍ਹਾਂ ਨੇ ਮੋਹਾਲੀ ਦੇ ਵਿੱਚ ਜਿਹੜੀ ਆ ਅੱਜ ਆਪਣੀ ਵੋਟ ਪਾਉਣੀ ਕੀਤੀ ਹੈਗੀ ਔਰ ਇਸ ਦੇ ਨਾਲ ਹੀ ਉਹਨਾਂ ਦੇ ਮਾਤਾ ਜੀ ਵੀ ਉਹਨਾਂ ਦੇ ਨਾਲ ਨਜ਼ਰ ਆਏ ਨੇ ਭਗਵੰਤ ਮਾਨ ਦੇ। ਇਸ ਮੌਕੇ ਕੀ ਕੁਝ ਕਿਹਾ ਭਗਵੰਤ ਮਾਨ ਦਾ ਕਹਿਣਾ ਸੀ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਆਮ ਆਦਮੀ ਪਾਰਟੀ ਦੇ CM ਚਿਹਰਾ ਉਹਨਾਂ ਨੇ ਅੱਜ ਮੋਹਾਲੀ ਦੇ ਵਿੱਚ ਜਿਹੜਾ ਉਹ ਆਪਣੀ ਵੋਟ ਦਾ ਭੁਗਤਾਨ ਕੀਤਾ ਔਰ ਇਸ ਮੌਕੇ ਉਹਨਾਂ ਦੀ ਮਾਤਾ ਜੀ ਵੀ ਜਿਹੜੇ ਉਹਨਾਂ ਦੇ ਨਾਲ ਨਜ਼ਰ ਆਏ। ਸੋ ਗੱਲ ਹੁਣ ਅੰਮ੍ਰਿਤਸਰ ਦੀ ਕਰਾਂਗੇ। ਅੰਮ੍ਰਿਤਸਰ 'ਚ ਮਜੀਠੀਆ ਨੇ ਆਪਣੀ ਪਤਨੀ ਦੇ ਹੱਕ ਦੇ ਵਿੱਚ ਜਿਹੜੀ ਆ ਉਹ ਵੋਟ ਪਾਈ ਆ। ਮਜੀਠਾ ਹਲਕੇ ਦੇ ਵਿੱਚ ਉਹਨਾਂ ਨੇ ਵੋਟਿੰਗ ਕੀਤੀ ਹੈਗੀ ਆ, ਬਿਕਰਮ ਸਿੰਘ ਮਜੀਠੀਆ ਨੇ, ਔਰ ਉਹਨਾਂ ਦੀ ਪਤਨੀ ਜਿਹੜੀ ਆ ਮਜੀਠਾ ਹਲਕੇ ਤੋਂ ਚੋਣ ਲੜ ਰਹੀ ਹੈ ਗਨੀਵ ਕੌਰ। ਇਸ ਦੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਅੱਜ ਜਿਹੜਾ ਅੰਮ੍ਰਿਤਸਰ ਪੂਰਬੀ ਦੇ ਵਿੱਚ ਵੀ ਨਜ਼ਰ ਆਏ ਔਰ ਬੜੀਆਂ ਦਿਲਚਸਪ ਤਸਵੀਰਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆਈਆਂ। ਜਦੋਂ
दो विरोधी जिहड़े पंजाब दे दो वड्डे विरोधी नवजोत सिंह सिद्धू ते बिक्रम सिंह मजीठिया ने जिहड़े ओह पोलिंग बूथ दे बाहर आमो सामने होए, दोनों ने हाथ भी मिलाया और गलबात भी जिहड़ी आ कुछ कीती है, हालांकि बहुती लंबी कोई गलबात नहीं चली हैगी है। सो तस्वीरां दे विच साफ तौर ते तुसीं देख सकदे हो इस वड्डे मेले ते आपां सारे इकत्तर होए हैं और बिल्कुल ठीक गल है, मैं वोट पाउण आया और आस करूँगा उम्मीद करूँगा कि साडे सत्कारयोग MLA साहिबा जिहड़े साडे कैंडीडेट है, साडा भी ध्यान जिवें परिवार का ध्यान रखते हैं साडा भी ध्यान उस तरह रखणगे और हल्के की तरक्की वास्ते वध चढ़ के योगदान पाउणगे। वड्डी जित, लोकतंत्र, पंजाब की तरक्की, पंजाब की भाईचारिक शांत, अमन शांति कानून, एक स्थिर स्टेबल गवर्नमेंट और जो लोगों के मुद्दे ने, नौकरी, नौजवानों के, मुलाजमान के मुद्दे, बेरोजगारों के, बुजुर्गों के सुख सहूलत, व्यापारी इंडस्ट्री के जो मुद्दे वो सारे मुद्दों ध्यान से रखते हैं। लोग बड़े सियानप नाल श्रोमणी अकाली दल बसपा के गठजोड़ नूं कामयाब करनगे। गुरु साहब मेहर करनगे जी, गुरु साहब जरूर मेहर करनगे, वधिया है, उन्हां दा सपोर्ट मिलूगा। ਬੱਚਿਆਂ ਨਾਲ ਗੱਲਬਾਤ ਹੋਈ ਹੈ, ਬੱਚਿਆਂ ਨੇ ਬੈਸਟ ਵਿਸ਼ਿਸ ਦਿੱਤੀ ਹੈ? ਬੱਚਿਆਂ ਨੂੰ ਕੁਛ ਨਹੀਂ ਪਤਾ ਜੀ, ਬੱਚੇ ਛੋਟੇ ਨੇ। ਕੀ ਲੱਗਦਾ ਹਲਕੇ ਦੇ ਲੋਕ ਕਿੰਨਾ ਪਿਆਰ ਦੇਣਗੇ, ਸੇਵਾ ਬਖਸ਼ਣਗੇ ਤੁਹਾਨੂੰ? ਉਹਨਾਂ ਨੇ ਬਹੁਤ ਪਿਆਰ ਦਿੱਤਾ ਹੈ, ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਬਹੁਤ ਅਸੀਸਾਂ ਦਿੱਤੀਆਂ ਨੇ ਉਹਨਾਂ ਦਾ, ਬਹੁਤ ਬਹੁਤ ਧੰਨਵਾਦ ਇੰਨਾ ਪਿਆਰ। ਮੈਂ ਸੋ ਫਿਲਹਾਲ ਪੰਜਾਬ ਵਿਸ਼ੇਸ਼ ਦੇ ਵਿੱਚ ਇੰਨਾ ਹੀ, ਪੰਜਾਬ ਦੀਆਂ ਚੋਣਵੀਆਂ ਦੇ ਵਿਸ਼ੇਸ਼ ਖਬਰਾਂ ਲੈ ਕੇ ਮੈਂ ਬਲਦੀਪ ਸਿੰਘ ਮੁੜ ਤੋਂ ਹਾਜ਼ਰ ਹੋਵਾਂਗਾ, ਉਦੋਂ ਤੱਕ ਲਈ ਇਜਾਜ਼ਤ ਦਿਓ, ਧੰਨਵਾਦ। We'll be right back.